ਬਾਈਬਲ ਚ ਇਹ ਗੱਲ ਲਿਖੀ ਹੈ ਇਟਸ ਰਿਟਨ ਇਨ ਦ ਬਾਈਬਲ ਜਿਸ ਰਾਜਾਂ ਦੀ ਪੁਸਤਕ ਇਫ ਯੂ ਰੀਡ ਦ ਬੁੱਕ ਆਫ ਕਿੰਗਸ ਸੱਤ ਚੈਪਟਰ ਚੈਪਟਰ 7 ਉਹਨੂੰ ਅਸੀਂ ਟੱਚ ਕਰਾਂਗੇ ਸਾਡਾ ਟਾਈਮ ਹੈਗਾ ਹੈ ਇਹਦੀ ਪਹਿਲੀ ਐਚ ਹੁਣ ਦੇਖੀ ਕੀ ਲਿਖਿਆ ਇਹਦੀ ਪਹਿਲੀ ਐਚ ਲਿਖੀ ਲਿਆ ਅਲੀਸ਼ਾ ਨੇ ਆਖਿਆ ਤਦ ਅਲੀਸ਼ਾ ਨੇ ਆਖਿਆ ਤੁਸੀਂ ਯਹੋਵਾ ਦੀ ਗੱਲ ਸੁਣੋ ਯਹੋਵਾ ਐਉਂ ਫਰਮਾਉਂਦਾ ਹੈ ਹਾਂ कि कल इजेक वेले सामरिया दे फाटक ते दस सेर मैदा एक रुपए दा अते वी सेर सुनिए क्या ला काल दा समय है कि तू कोई आशा नहीं है लेकिन परमेश्वर दा दास अलीशिया खुदा दी वास सुन के लोकां नू भविष्यवाणी कर रहे कल ऐसे वेले शाम दे टाइम की होण जा रहा इहनू कहिंदे भविष्यवाणी भविष्यवाणी सुनिए क्या लिखा तद अलीशा ने आख्या तद अलीशा ने आख्या तुसी यहोवा दी गल सुनो तुसी परमेश्वर दी गल सुनो यहोवा एउं फरमांदा परमेश्वर एउं फरमांदा कि कल इसे को वेले कल इसे को वेले सामरिया दे फाटक ते सामरिया दे फाटक ते दस सिर मैदा एक रुपए दा अते वी सिर जौ बीस सिर ज्यों एक रुपए दे होंगे एक रुपए दे होंगे तद उस होदेदार ने हाँ जिदे हाथ ते पाशा टासना लेंदा सी हाँ परमेश्वर दे जानू उत्तर दिता उन्हें परमेश्वर दे दास नू उत्तर दिता कि जे यहोवा आसमान विच ताकियां भी ला जे परमेश्वर आसमान ते ताकी भी ला दे तामी की ए गल हो सकती है ए गल कदी हो नहीं सकती अज दे लोकां दे मन इदां दे हैगे आ प्रचार सुनिया बाइबल कहती है देने बारे लेकिन उनका विश्वास नहीं है इन्हां लोगों का हाल की होगा एक कदी लोग उन्नत नहीं होंगे ये चलेंगे सही परमेश्वर का हाथ रहेगा लेकिन जिथे तक खुदा लेके जाना चाहता उत्थे तक नहीं जाएगा यह गल मैं अपनी जिंदगी से सीखी है मेरे भैन भरा इस व्यक्ति ने खुदा दे दास दे कलाम नू सुनिया कि खुदा कह रहा है पर कहिंदा जे परमेश्वर काश नू उहदे द्वारा पाशा दा सेनापति उसदा कहिंदा कदी हो ही नहीं सकता इहनू ख्याल नाल सुनना इसे चैप्टर च पढ़ोगे जिहड़े चार कोड़ी सी इस इलाके दे भुखे प्यासे इन्होंने सोचा कि यार आपां काल च वी मरदे पए इन्हां दी सलाह देखिए इन्हां दी सोच देखिए कहिंदे असीं काल दे समय च असीं मर तां वैसे भी जाणा जे ना रोटी मिली ते जे असीं उहनां डेरियां च जा वड़ीए दुश्मन दे डेरे च चाहे तां जो कुछ होएगा था जां तुहानूं मार देणगे उदां तां मैं मरना ही हैगा इह गल ते विश्वास करो मैं मरना तां हैगा ही आ मैं क्यों ना प्रभु विच मरां मैं मरना तां हैगा ही एक दिन मैं रब विच क्यों नहीं मरदा परमेश्वर विच होके मरां जे मरना ही आ ते मैं पाप च क्यों मरां ते नरचे जावां जे मैं मरना ही आ मैं परमेश्वर की भक्ति करके मरा ताकि मैं कितने जावा स्वर्ग च जावा यह चार कौड़ी कहिंदे असीं मरना तो हैगा ही आ क्यों ना होवे भुखे भी तो मरते पए हैं क्यों ना होवे डेरे च वड़ के मरी चाहे सानू वो मार ही देण फुलिस्ती जां स्मैली जिहड़े हैगे सानू मार देण पर असीं यह आ कि मरांगे तो कुछ सानू फायदा तो होगा मरना तो आपां वैसे भी हैगा मसीह विच मैं तुहानू कहना मरना तो असीं सब ने हैगा ही आ बाइबल च लिखिया पर क्यों ना परमेश्वर विच होके मरिए ताकि तेनू उहदे राज विच वड़न दा मौका खुदा दे रहा है ताकि तू तो कितें रह ना जावे इदां लिखिया ये डेरे च बड़े और अगले पले की लिखिया पढ़ उसने आख्या हाँ वेख तू इस नू अपनियां अखियां नाल वेखण ही वाला है उस परमेश्वर दे दास अलीशा ने कहा देख तू अपनियां अखां नाल वेखेगा फिर पर तू ओदे विचो ना खावेंगा तू नहीं खा सकदा तू खाएगा नहीं तू वेखेगा पर खा नहीं सकेगा इदां ही होया तू वचन सुनेगा तू वचन लै भी लेगा पर तेरे ना चलन करके परमेश्वर दियां आशीषां जिहड़ियां तेरे ते आणियां वो तेरे ते नहीं आणियां चलन आणियां इन्हें इनकार किया जिहड़े तुसीं चार ये जिहड़े कोड़ी आ जिहने जाके लुटिया डेरे च जाके इन्होंने देखिया परमेश्वर ने की किया इन्हां चारां ये जिहड़े कोड़ी सी इन्हां दा इन्हां नूं की किया
इन्हों आदर दिता ने विश्वास का। इन्हों खुदा ने की किया जिन्हें डेरे में लिखा कि परमेश्वर ने किदा की आवाज़ भेजी, वो डेरा जोड़े से वो लोग डेरा छड़ के की हो गए दौड़ के इदा लिखा। इतने जिन्हें लिखा कि वो डेरे च इदा की आवाज़ आई जो तुम बाइल पढ़ोगे वो उठ के दौड़ गए डेरा खाली हो गया। तो इन्होंने व्यक्ति ने किया जाके डेरे में जाके इन्होंने उस डेरे को की कर लिया लुट लिया। जिन्हें लुट लिया यदी सच सत आत पढ़ो की लिखा सो वो तकाली उठ के नठ तुरे अते अपने तंबू अपने घोड़े अते अपने गधे अर्थात डेरे जिहे दे तिहे छड के अपनियां जानां लै के नठे। एक आवाज आई परमेश्वर दी इह दौड़ गए नबी का वचन पूरा होया। इन्होंने डेरे लुटिया इन्होंने जाके कला लुटिया नहीं आशीष नूं बल्कि लिखा कि जाके उत्थे दे ओहदेदार राजा नूं दस्सा कि इदां दा गल होई आ। उन्हें की किया जी गल पाशक हो गई यदि थलड़ी हाथ पुड़ी लिखा और मैं तुहानूं टकना तो ग्यारह पुड़ी की लिखा है ता फाटक दे दरबाना ने आवाज दे के पाशा दे घराने नूं अंदर खबर दित्ती। हाँ तद पाशा राती उठ्या ते अपने चाकरां नूं आख्या मैं तुहानूं दसदा हाँ भई अरामियां ने साडे नाल की कीता है। जिहड़े अरामी लोग सी उन्होंने साडे नाल की कीता ਉਹਨਾਂ ਨੂੰ ਪਤਾ ਸੀ ਭਈ ਅਸੀਂ ਭੁੱਖੇ ਹਾਂ। ਹਾਂ ਸੋ ਉਹ ਇਹ ਦਾ ਆ ਕੇ ਡੇਰਿਓ ਨਿਕਲ ਕੇ ਵਾਹਣ ਵਿੱਚ ਲੁਕ ਲਈ ਲੁਕਣ ਲਈ ਗਏ ਭਈ ਜਦੋਂ ਅਸੀਂ ਸ਼ਹਿਰੋਂ ਨਿਕਲ ਕੇ ਬਾਹਰ ਜਾਈਏ ਤਾਂ ਉਹ ਸਾਨੂੰ ਜਿਉਂਦਿਆਂ ਨੂੰ ਫੜ ਲੈਣ ਇਉਂ ਇਹ ਫਿਰ ਸ਼ਹਿਰ ਵਿੱਚ ਆ ਵੜਨਗੇ। ਤਦ ਉਹਦੇ ਚਾਕਰਾਂ ਵਿੱਚੋਂ ਇੱਕ ਨੇ ਉੱਤਰ ਦਿੱਤਾ ਕਿ ਉਹਨਾਂ ਬਚਿਆ ਹੋਇਆ ਘੋੜਿਆਂ ਵਿੱਚੋਂ ਜਿਹੜੇ ਸ਼ਹਿਰ ਵਿੱਚ ਬਾਕੀ ਹਨ ਪੰਜ ਘੋੜੇ ਲੈ ਜਾਣ ਅਤੇ ਅਸੀਂ ਉਹਨਾਂ ਨੂੰ ਘੱਲ ਕੇ ਵੇਖੀਏ। ਪੜੋ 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 ਸੋ ਉਹਨਾਂ ਨੇ ਦੋ ਰਥ ਤੇ ਘੋੜੇ ਲਏ ਅਤੇ ਪਾਸ਼ਾ ਨੇ ਉਹਨਾਂ ਨੂੰ ਅਰਾਮੀਆਂ ਦੇ ਲਸ਼ਕਰ ਦੇ ਪਿੱਛੇ ਕੱਲਿਆ ਤੇ ਆਖਿਆ ਜਾਓ ਤੇ ਵੇਖੋ। ਸੋ ਯਰਦਨ ਤਾਈਂ ਉਹਨਾਂ ਦੇ ਪਿੱਛੇ ਗਏ ਅਤੇ ਵੇਖੋ ਸਾਰਾ ਰਾਹ ਬਸਤਰਾਂ ਤੇ ਭਾਂਡਿਆਂ ਨਾਲ ਭਰਿਆ ਪਿਆ ਸੀ। ਉਹ ਜਿਹੜੇ ਵਿਅਕਤੀ ਸੀ ਜਿਹਨੇ ਦੁਸ਼ਮਣ ਨੇ ਕਬਜ਼ਾ ਕੀਤਾ ਸੀ ਬਾਈਬਲ ਕਹਿੰਦੀ ਇੱਕ ਆਵਾਜ਼ ਜਿਹਨੇ ਇਦਾਂ ਦੀ ਆਵਾਜ਼ ਪਰਮੇਸ਼ਰ ਨੇ ਉੱਥੇ ਭੇਜੀ ਉਹ ਸਭ ਡੇਰਾ ਖਾਲੀ ਹੋ ਗਿਆ। इन्होंने जाके लुट लिया रस्ते जाके पिछा किया तो वो इदा दौड़े जिमें उन्होंने कोई पिछा कर रहा है। एक गल सुलेमान ने भी कही है पापी का कोई पिछा भी ना करे तो तभी वो दौड़ता है। जिस जड़ा आदमी डकैता खूनी आ बशक जी पुलिस उन्होंने कित नहीं भी मिली तभी वो मन च डर रहेगा मैं कित पुलिस ना फड़ लै। चिट्टा बेचने वाला आदमी फेम बेचने वाला आदमी वो मन च डर रहा है कि मैनू को फड़ ना लवे बशक दी उस जगह पर नाका उत्थे पुलिस कुछ भी नहीं आ फिर भी डर रहा। इदे सुलेमान ने कहा पापी नू हमेशा दौड़ पियाई पई रही इन्हां पिछा कोई नहीं कर रहा लेकिन फिर भी भजे फिर रहे ने दौड़े भजे फिर और की लिखा सो यरदन ताई उन्हां दे पिछे गए और अते वेखो सारा राह बस्तरां ते भांडियां नाल भरिया पिया सी और जिन्हां नूं अरामियां ने हाबड़ ताई दे मारिया सुट दित्ता सी। इन्हां ने हाबड़ ताई दे भै दे मारे सुट के दौड़ गए और फिर ता हलकारियां ने मुड़ के पाशा नूं खबर दित्ती। हलकारे वापस आए मुड़ के पाशा नूं इह गल दसी तद लोकां ने निकल के अरामियां दे डेरे नूं लुट्टिया। फिर की होया लोका निकल के जो आरामी लोग से दुश्मन लोग से उनके डेरे लुटे और फिर सो यहोवा दे वचन दे अनुसार मैदा एक रुपये दा दस से जड़ी गल नबी ने कही सी वचन दे अनुसार मैदा की हो गया मैदा एक रुपये दा दस सेर अते मैदा एक रुपये दा दस सेर अते जौ एक रुपये दे वी सेर हो गए जौ एक रुपये दे वी सेर हो गए ਅਤੇ ਪਾਸ਼ਾ ਨੇ ਉਸ ਅਹੁਦੇਦਾਰ ਨੂੰ ਪਾਸ਼ਾ ਨੇ ਉਸ ਅਹੁਦੇਦਾਰ ਨੂੰ ਜਿਹਦੇ ਹੱਥ ਦਾ ਉਹ ਟਾਸਣਾ ਲੈਂਦਾ ਸੀ ਜਿਹਦੇ ਹੱਥ ਦਾ ਉਹ ਟਾਸਣਾ ਲੈਂਦਾ ਸੀ ਫਾਟਕ ਦੀ ਦੇਖਭਾਲ ਉੱਤੇ ਲਾ ਦਿੱਤਾ ਉਹਦੀ ਡਿਊਟੀ ਉੱਥੇ ਲਾਤੀ ਅਰ ਉਹ ਫਾਟਕ ਦੇ ਵਿਚਕਾਰ ਉਹ ਫਾਟਕ ਦੇ ਵਿਚਕਾਰ ਲੋਕਾਂ ਦੇ ਪੈਰਾਂ ਹੇਠਾਂ ਮਿੱਧਿਆ ਗਿਆ ਤੇ ਮਰ ਗਿਆ। ਬਾਈਬਲ ਕਹਿੰਦੀ ਨਾ ਜੋ ਵਿਸ਼ਵਾਸ ਨਾ ਕਰੇ ਉੱਤੇ ਸਜਦਾ ਕੀ ਆ ਇਹ ਮਰਕਸ 16 ਅਧਿਆਇ ਦੇ ਵਿੱਚ ਗੱਲ ਲਿਖੀ ਆ ਜਿਹੜਾ ਵਿਸ਼ਵਾਸ ਨਾ ਕਰੇ ਤੇ ਸਜ਼ਾ ਹੁਕਮ ਲਾਗੂ ਕਰਤਾ ਗਿਆ ਲਿਖਿਆ ਕਿ
इन्हें विश्वास नहीं किया, इन्हें क्या सारी दुनिया खाएगी पर तू कभी नहीं खाएगा। एक खुदा दे दास दे वचन सी जो यहोवा दे राही बोलिया। लिखिया दी ड्यूटी उस जगह ते लगी जिथे बड़ा रस सी ते राशन सी, लोगों का इन्ना रस सी कि उन्होंने पैरों थले आके की हो गया है, मृत हो गया, मर गया। और की लिखिया ਜਿਵੇਂ ਪਰਮੇਸ਼ਵਰ ਦੇ ਜਨ ਨੇ ਪਾਸ਼ਾ ਨੂੰ ਆਖਿਆ ਸੀ ਹਾਂ ਭਈ ਕੱਲ ਇਸੇ ਕੁ ਵੇਲੇ ਸਾਮਰੀਆ ਦੇ ਫਾਟਕ ਤੇ ਜੋ 1 ਰੁਪਏ ਦੇ 20 ਸੇਰ ਅਤੇ ਮੈਦਾ 1 ਰੁਪਏ ਦਾ 10 ਸੇਰ ਹੋਵੇਗਾ ਤਿਵੇਂ ਹੀ ਹੋਇਆ। ਜਿਹੜੀ ਗੱਲ ਭਵਿਸ਼ਵਾਣੀ ਕੀਤੀ ਸੀ ਉਹੀ ਹੋਈ। ਔਰ ਫਿਰ ਕੀ ਹੋਇਆ? ਜਦ ਉਸ ਹੋਦੇਦਾਰ ਨੇ ਪਰਮੇਸ਼ਵਰ ਦੇ ਜਨ ਨੂੰ ਉੱਤਰ ਦਿੱਤਾ ਸੀ ਹਾਂ ਕਿ ਵੇਖ ਜੇ ਯਹੋਵਾ ਅਸਮਾਨ ਵਿੱਚ ਤਾਕੀਆਂ ਵੀ ਲਾ ਦੇਵੇ ਤਾਵੀਂ ਕਿ ਇਹ ਗੱਲ ਹੋ ਸਕਦੀ ਹੈ। ਉਹਨੇ ਗੱਲ ਕੈਸੀ ਉਹ ਨਬੀ ਨੂੰ ਕਿ ਜੇ ਪਰਮੇਸ਼ਰ ਅਸਮਾਨ ਤੇ ਕੀ ਲਾ ਦੇ ਤਾਕੀਆਂ ਵੀ ਲਾ ਦੇ, ਇਹ ਗੱਲ ਕਦੀ ਹੋ ਕਦੀ ਨਹੀਂ ਸਕਦੀ। ਔਰ ਫਿਰ ਅਤੇ ਉਹਨੇ ਆਖਿਆ ਸੀ ਵੇਖ ਤੂੰ ਇਸ ਨੂੰ ਆਪਣੀ ਅੱਖਾਂ ਨਾਲ ਵੇਖਣ ਹੀ ਵਾਲਾ ਹੈ। ਪਰਮੇਸ਼ਰ ਦਾਸ ਨੇ ਕਿਹਾ ਤੂੰ ਆਪਣੀ ਅੱਖਾਂ ਨਾਲ ਵੇਖੇਗਾ ਪਰ ਤੂੰ ਚੋ ਖਾਏਗਾ ਨਹੀਂ। ਔਰ ਫਿਰ ਪਰ ਤੂੰ ਉਹਦੇ ਵਿੱਚੋਂ ਨਾ ਖਾਵੇਂਗਾ। ਔਰ ਸੋ ਉਹਦੇ ਨਾਲ ਉਵੇਂ ਹੀ ਹੋਇਆ, ਉਹਦੇ ਨਾਲ ਤਿਵੇਂ ਹੀ ਹੋਇਆ। ਔਰ ਉਹ ਫਾਟਕ ਦੇ ਵਿਚਕਾਰ ਲੋਕਾਂ ਦੇ ਪੈਰਾਂ ਹੇਠਾਂ ਮਿੱਧਿਆ ਗਿਆ ਤੇ ਮਰ ਗਿਆ। ਇਹ ਬਾਈਬਲ ਦੀ ਗੱਲ ਆ, ਕਈ ਲੋਕ ਵਚਨ ਦੇ ਉੱਤੇ ਵਿਸ਼ਵਾਸ ਨਹੀਂ ਕਰਦੇ। ਬਾਈਬਲ 'ਚ ਲਿਖਿਆ ਨਾ ਮਲਾਕੀ ਦੀ ਪੁਸਤਕ 'ਚ, ਸਮਾਨ ਨੂੰ ਮੈਂ ਤਾਕੀ ਲਾ ਦੂੰਗਾ, ਤੇਰੇ ਰੱਖਣ ਨੂੰ ਥਾਂ ਨਹੀਂ ਹੋਊਗਾ। ਕਈ ਵਾਰੀ ਅਸੀਂ ਵਿਸ਼ਵਾਸ ਕਰਦੇ ਹਾਂ ਅਤੇ ਜਿਹੜਾ ਉਹਦਾ ਹਿੱਸਾ ਦਿੰਦੇ ਵਜੋ ਗਿਰਨਾ ਵੀ ਦਿੰਦੇ ਕਿ ਸਾਨੂੰ ਕੋਈ ਕਹਿਤਾ ਤਾਂ ਬੜਾ ਪ੍ਰੋਬਲਮ ਆ ਨਹੀਂ। ਮੇਰੇ ਭੈਣ ਭਰਾਓ ਹੁਕਮ ਨਾ ਦੇਈਏ ਵਜੋ ਗਿਰਨਾ ਨਹੀਂ। ਬਾਈਬਲ 'ਚ ਲਿਖਿਆ ਜਿਹੜਾ ਬਦੋਗਿਰੀ ਦੇ ਨਾਲ ਆ ਉਹ ਖੁਦਾ ਨੂੰ ਕਦੀ ਪਸੰਦ ਨਾ ਦੇ। ਤੈਨੂੰ ਕੋਈ ਨਹੀਂ ਕਰਦਾ, ਤੇਰਾ ਜਬਰਦਸਤੀ ਕੋਈ ਨਹੀਂ ਕਰਦਾ, ਨਾ ਦੇ ਤੇਰੇ ਲਈ ਅੱਛਾ ਆ, ਤੇਰੇ ਲਈ ਉਹ ਫਲਦਾਇਕ ਨਹੀਂ ਹੋਵੇਗਾ। ਬਾਅਦ 'ਚ ਲਿਖਿਆ ਖੁਸ਼ੀ ਨਾ ਦੇਣ ਵਾਲੇ ਨੂੰ ਖੁਦਾ ਕੀ ਕਰਦਾ ਹੈ? ਪਿਆਰ ਕਰਦਾ ਹੈ। ਇਸੇ ਕਰਕੇ ਲਿਖਿਆ ਉਹ ਕਹਿੰਦਾ ਉਹ ਆਕਾਸ਼ ਨੂੰ ਤਾਕੀਆਂ ਲਾ ਦੇਗਾ, ਆਕਾਸ਼ 'ਤੇ ਤਾਕੀ ਲਾਏਗਾ। ਅਤੇ ਤੇਰੇ ਰੱਖਣ ਨੂੰ ਜਗ੍ਹਾ ਨਹੀਂ ਹੋਏਗੀ। ਖੁਦਾ ਜਿਸ ਬੱਚੇ ਨੂੰ ਕਦੋਂ ਪੂਰਾ ਹੁੰਦਾ ਦੇਖੋਗੇ ਆਪਣੇ ਘਰ ਵਿੱਚ? ਇਹਦੇ ਲਈ ਵੀ ਤੈਨੂੰ ਦੁਆ ਕਰਨੀ ਪੈਣੀ, ਪ੍ਰਭੂ ਮੈਂ ਇਹਨੂੰ ਮੰਨਣ ਨੂੰ ਤਿਆਰ ਹਾਂ ਅਤੇ ਮੇਰੀਆਂ ਅੱਖਾਂ ਇਹਨੂੰ ਪੂਰਾ ਹੁੰਦਾ ਦੇਖਣ ਲਈ ਵੀ ਤਿਆਰ ਹਾਂ। ਪਰ ਮੈਨੂੰ ਇਹ ਗੱਲ ਅਰਦਾਸ ਕਰਨੀ ਪਊਗੀ ਖੁਦਾ ਸਾਹਮਣੇ। ਜੇ ਤੁਸੀਂ ਕਹੋਗੇ ਕਿ ਮੈਨੂੰ ਵਿਸ਼ਵਾਸ ਹੀ ਨਹੀਂ ਯਾਰ ਕਿੱਦਾਂ ਹੋਊਗਾ, ਕਈ ਵਾਰੀ ਤੱਕ ਮਨ 'ਚ ਆਉਂਦਾ ਯਾਰ ਇੰਨੇ ਚਿਰ ਹੋ ਗਿਆ ਉਹ ਅਸੀਂ ਸਭ ਕੁਛ ਕਰਦੇ ਨਹੀਂ ਹੁੰਦਾ, ਬੈਠਾ ਰਿਹਾ ਵਿਸ਼ਵਾਸ ਨਾ, ਵਚਨ ਨੂੰ ਕਲੇਮ ਕਰ। ਤੇਰਾ ਖੁਦਾ ਆਪਣੇ ਵਚਨ ਦਾ ਖੁਦਾ ਆ, ਉਹ ਆਪਣੇ ਨਾਲੋਂ ਵੀ ਜ਼ਿਆਦਾ ਆਦਰ ਜਿਹੜਾ ਆਦਰ ਆ ਆਪਣੇ ਵਚਨ ਨੂੰ ਦਏਗਾ। ਕੋਈ ਇਨਸਾਨ ਵਚਨ ਨੂੰ ਝੂਠਾ ਨਹੀਂ ਠਹਿਰਾ ਸਕਦਾ, ਬਚਨ ਇੱਕ ਬਿੰਦੂ ਵੀ ਜਿਹੜੀ ਉਹ ਟਲਣ ਵਾਲੀ ਨਹੀਂ। ਤਦੇ ਐਵੇਂ ਥੋੜ੍ਹੀ ਲਿਖਿਆ ਉਹ ਗਰੀਬ ਨੂੰ ਖਾਕ 'ਚੋਂ ਚੁੱਕਦਾ ਅਤੇ ਪਤਵੰਤਾ 'ਚ ਬਿਠਾਉਂਦਾ। ਤੇਰਾ ਖੁਦਾ ਜਿਹੜੇ ਤੇਰੇ ਕਲਾਮ ਨੂੰ ਤੇਰੀ ਜ਼ਿੰਦਗੀ 'ਚ ਪੂਰਾ ਕਰੇਗਾ ਅਤੇ ਉਦਣ ਤੂੰ ਆ ਕੇ ਮੈਨੂੰ ਦੱਸੀ ਅਤੇ ਫਿਰ ਉਦਣ ਤੂੰ ਸੱਚਾ ਗਵਾਹ ਬਣ ਕੇ ਆਵੇਂਗਾ। ਮੈਂ ਵਿਸ਼ਵਾਸ 'ਚ ਖੜ੍ਹਾ ਰਿਹਾ। ਅਤੇ ਜਿਹੜਾ ਇਹ ਗੱਲ ਕਹੀ ਯਸੂ ਮਸੀਹ ਨੇ ਵੀ ਲਾਜ਼ਰ ਦੀ ਸਮੇਂ ਦੇ ਉਹਨੂੰ ਕੀ ਕਿਹਾ? ਕਹਿੰਦਾ ਜੇ ਤੂੰ ਖੁਦਾ ਦੇ ਵਿਸ਼ਵਾਸ ਵਚਨ 'ਤੇ ਵਿਸ਼ਵਾਸ ਕਰੇ ਤਾਂ ਖੁਦਾ ਦੀ ਮਹਿਮਾ ਨੂੰ। ਅਤੇ ਕਈ ਲੋਕਾਂ ਦੀ ਮਹਿਮਾ ਦੇਖ ਨਹੀਂ ਸਕਦੇ, ਜਲਦੀ ਵਿਸ਼ਵਾਸ ਤੋਂ ਡਿੱਗ ਜਾਂਦੇ। ਇਹ ਕਿੱਦਾਂ ਹੋ ਸਕਦਾ? ਤੂੰ ਖੜ੍ਹਾ ਰਹਿ, ਉਹਦਾ ਇੱਕ ਵੀ ਬਿੰਦੂ ਟਲਣ ਵਾਲਾ ਨਹੀਂ। ਮੇਰੇ ਭੈਣ ਭਰਾਓ ਇਹਨੇ ਗੱਲ ਕਹੀ ਸਮਾਨ ਨੂੰ ਤਾਕੀ ਵੀ ਲਾ ਦੇ ਖੁਦਾ, ਅਤੇ ਬਾਈਬਲ ਦੂਜੇ ਪੰਨੇ ਕਹਿੰਦੀ ਮੈਂ ਸਮਾਨ ਨੂੰ ਤਾਕੀ ਲਾ ਦੂੰਗਾ ਅਤੇ ਤੇਰੇ ਰੱਖਣ ਨੂੰ ਵੀ ਥਾਂ। ਆਈਏ ਖਾ ਬੰਦ ਕਰਾਂਗੇ ਅਤੇ ਦੁਆ ਕਰਾਂਗੇ। ਜੇ ਤੁਹਾਨੂੰ ਇੱਦਾਂ ਲੱਗਾ ਕਿ ਤੁਹਾਨੂੰ ਕਲਾਮ 'ਚੋਂ ਕੋਈ ਗੱਲਾਂ ਤੁਹਾਡੇ ਸਾਰੀਆਂ ਗੱਲਾਂ ਕਿਵੇਂ ਟੱਚ ਨਹੀਂ ਕਰਦੀਆਂ, ਕਿਸੇ ਨੂੰ ਕੋਈ ਗੱਲ ਟੱਚ ਕਰਦੀ, ਕੋਈ ਛੂਝਦੀ, ਕਿਸੇ ਨੂੰ ਕੋਈ ਛੂਝਾ, ਮੈਨੂੰ ਪਤਾ ਕਿ ਸਾਰੀਆਂ ਗੱਲਾਂ ਸਭ ਲਈ ਨਹੀਂ ਹੁੰਦੀਆਂ। ਇਹ ਉਹ ਖਾਣਾ ਆ ਜਿਹੜਾ ਵੰਡਿਆ ਜਾਂਦਾ, ਹਰ ਇੱਕ ਆਦਮੀ ਦਾ ਅਲੱਗ ਟੇਸਟ ਆ। ਇਹਦੇ 'ਚੋਂ ਕਿਸੇ ਨੂੰ ਕਿਸ 'ਚ ਦਾ ਟੇਸਟ ਆਉਂਦਾ, ਕਿਸੇ ਦਾ ਕਿਸ 'ਚ ਦਾ ਟੇਸਟ ਆਉਂਦਾ। ਪਰਮੇਸ਼ੁਰ ਆਪਣੇ ਕਲਾਮ ਨੂੰ ਹਰ ਇੱਕ ਨੂੰ ਪਰੋਸਦਾ, ਉਹਦੇ ਮੁਤਾਬਕ ਮੇਰੇ 'ਚੋਂ ਕੱਢਦਾ ਉਹ ਗੱਲਾਂ ਖਜ਼ਾਨੇ ਵਿੱਚੋਂ, ਤਾਂ ਕਿ ਹਰ ਦਾ ਟੇਸਟ ਜਿਹੜਾ ਆ ਉਹ ਪੂਰਾ ਹੋ ਜਾਏ। ਕਿ ਤੁਸੀਂ ਵਿਸ਼ਵਾਸ ਨਹੀਂ ਕਰਦੇ ਕਿ ਪਰਮੇਸ਼ੁਰ ਕਾਜੇ ਖਿੜਕੀਆਂ ਖੋਲ੍ਹ ਕੇ ਵਰਤਾਂ ਅਦਾ ਕਰੇਗਾ? ਜੇ ਨਹੀਂ ਕਰਦੇ ਤਾਂ ਸਾਮਰੀਆ ਸ਼ਹਿਰ ਲਾਲ ਹੋਵੇਗਾ। ਲਿਖਿਆ ਤੂੰ ਵਿਸ਼ਵਾਸ ਨਹੀਂ ਕੀਤਾ, ਉਹ ਬੇਪ੍ਰਤੀਤੀ ਕੀਤੀ, ਤੂੰ ਇਹਦੇ ਵਿੱਚੋਂ ਨਹੀਂ ਖਾਏਗਾ। ਮੈਂ ਤੁਹਾਨੂੰ ਕਹਿੰਦਾ
ਜਿਹੜਾ ਦੇ ਵਚਨ ਦੇ ਮੁਤਾਬਕ ਆਪਣੇ ਆਪਣੇ ਆਪ ਨੂੰ ਢਾਲ ਕੇ ਬੜੇ ਉਸ ਹਿਸਾਬ ਨਾਲ ਚੱਲੇਗਾ ਜਿਹੜਾ ਖੁਦਾ ਦਾ ਕਲਾਮ ਕਹਿੰਦਾ ਆ, ਆਦਰ ਪੂਰਕ ਉਹਨੂੰ ਪੂਰਾ ਕਰੇਗਾ ਵਚਨ ਨੂੰ, ਉਹ ਖੁਦਾ ਦਾ ਜਲਾਲ ਵੇਖੇਗਾ। ਇਹੀ ਉਹਨੇ ਮਾਰਥਾ ਮਰਿਯਮ ਨੂੰ ਕਿਹਾ, ਕਹਿੰਦੇ ਮਰ ਗਿਆ ਆ, ਹੁਣ ਨਹੀਂ ਜੀ ਉੱਠਣਾ ਉਹਨੇ, ਇਹ ਕਦੇ ਹੋ ਹੀ ਨਹੀਂ ਸਕਦਾ ਕਿ ਉਹ ਚੋਂ ਬਦਬੂ ਆ ਰਹੀ ਆ ਲਾਜ਼ਰ ਵਿੱਚੋਂ ਦੀ। ਕਹਿੰਦੀ ਹੁਣ ਤਾਂ ਸਵਾਮੀ ਉਹ ਸਮੈਲ ਮਾਰ ਰਿਹਾ, ਚੋਂ ਗੰਦੀ ਬਦਬੂ ਆ ਰਹੀ ਆ, ਜੇ ਤੂੰ ਵਿਸ਼ਵਾਸ ਕਰੇ ਤੇ ਮੇਰੀ ਮਹਿਮਾ ਨੂੰ ਵੇਖੇਗੀ, ਜੇ ਤੂੰ ਵਿਸ਼ਵਾਸ ਕਰੇ ਮੇਰਾ ਜਲਾਲ ਵੇਖੇਗੀ। ਮਾਰਥਾ ਤੇਰਾ ਪ੍ਰਭਸ਼ਕ ਦੀ ਚਾਰ ਦਿਨ ਹੋ ਜਾਣ ਚਾਹੇ ਦੋ ਸਾਲ ਹੋ ਜਾਣ, ਜਿਸ ਖੁਦਾ ਦੀ ਅਸੀਂ ਉਪਾਸਨਾ ਕਰਦੇ ਹਾਂ ਉਹ ਤਾਂ ਕਈ ਕਈ ਸਾਲ ਪੁਰਾਣੇ ਵਿਅਕਤੀਆਂ ਨੂੰ ਜੋ ਸੌਗੇ ਨੇ ਉਹਨੂੰ ਉਠਾਉਣ ਜਾ ਰਿਹਾ ਆ। ਲਾਜ਼ਰ ਤਾਂ ਸਿਰਫ ਚਾਰ ਦਿਨ ਦਾ ਹੀ ਆ, ਲਾਜ਼ਰ ਤਾਂ ਸਿਰਫ ਚਾਰ ਦਿਨ ਦਾ ਹੀ ਸੁੱਤਾ ਸੀ, ਮਰਿਆ ਹੋਇਆ ਸੀ। ਕਹਿੰਦੀ ਉਹ ਮਰ ਗਿਆ ਆ, ਯਸੂ ਕਹਿੰਦਾ ਜੀ ਉੱਠੇਗਾ ਜੇ ਤੂੰ ਇਮਾਨ ਰੱਖੇਗਾ। ਮੇਰੇ ਭੈਣ ਭਰਾ, ਬੜੇ ਲੋਕ ਚਾਰ ਦਿਨ ਦੀ ਗੱਲ ਕਰਦੇ ਆ, ਮੈਂ ਕਹਿੰਦਾ ਜਿਹੜੇ ਸਰ ਤੋਂ ਪਹਿਲਾਂ ਸੌਗੇ ਨੇ ਮਰ ਚੁੱਕੇ ਨੇ, ਜਿਹੜੇ ਸਰ ਤੋਂ ਪਹਿਲਾਂ ਤਰਚਿਤ ਫੁਲਾਏ ਗਏ ਨੇ ਕਈ ਕਈ ਹਜ਼ਾਰ ਸਾਲ ਪਹਿਲਾਂ, ਇੱਕ ਦਿਨ ਉਹ ਵੀ ਜੀ ਉੱਠਣਗੇ, ਉਹ ਵੀ ਜੀ ਉੱਠਣਗੇ। ਜਿਹੜੇ ਤੇਰੇ ਰਿਸ਼ਤੇਦਾਰ ਕੋਈ ਮੁਸੀਬਤ ਸੌ ਗਿਆ ਆ, ਉਹ ਵੀ ਇੱਕ ਦਿਨ ਤੈਨੂੰ ਮਿਲੇਗਾ ਜੱਫੀ ਪਾ ਕੇ। ਜੇ ਤੂੰ ਇਮਾਨ ਰੱਖੇ ਤੇ ਖੜਾ ਖਰਾ ਚੱਲੇ ਤੇ ਤੂੰ ਖੁਦਾ ਦੀ ਮਹਿਮਾ ਨੂੰ ਵੇਖੇਗਾ। ਯਿਸੂ ਮੇਰਾ ਜੀਵਨ ਤੂਨੇ ਕੀਤੀ ਆਸ਼ੀਸ਼ਾ ਸੇ ਭਰਾ, ਇਸ ਲਈ ਮੈਂ ਕਹਿਤਾ ਪ੍ਰਭੂ ਸੇ ਪਿਆਰ ਮੁਝੇ, ਇਸ ਲਈ ਮੈਂ ਕਹਿਤਾ ਪ੍ਰਭੂ ਸੇ ਪਿਆਰ ਮੁਝੇ। ਯਿਸੂ ਮੇਰਾ ਜੀਵਨ ਤੂਨੇ ਕੀਤੀ ਆਸ਼ੀਸ਼ਾ, ਇਸ ਲਈ ਮੈਂ ਕਹਿਤਾ ਹੂੰ ਇਸ ਲਈ ਮੈਂ ਕਹਿਤਾ ਪ੍ਰਭੂ ਸੇ ਪਿਆਰ ਮੁਝੇ, ਇਸ ਲਈ ਮੈਂ ਕਹਿਤਾ ਪ੍ਰਭੂ ਸੇ ਪਿਆਰ ਮੁਝੇ। ਤੂੰ ਮੇਰਾ ਸਵਾਮੀ ਹੈ, ਸੰਗ ਤੇਰੇ ਚੱਲੇ ਕੁਛ ਵੀ ਨਾ ਹਾਰੀ, ਤੂੰ ਹੀ ਮੇਰਾ ਤਾਰੀਫ ਅਮੀਨ, ਪ੍ਰੇਜ਼ ਲਾਰਡ ਤਾਰੀਫ। ਤੇਰੇ ਸੰਗ ਚੱਲ ਜੀਵਨ ਮੇ ਮੈਨੇ ਬਸ ਇਹ ਠਾਨੀ ਹੈ, ਬਸ ਇਹ ਠਾਨੀ, ਇਸ ਲਈ ਇਸ ਲਈ ਮੈਂ ਕਹਿਤਾ ਇਸ ਲਈ ਮੈਂ ਕਹਿਤਾ ਪ੍ਰਭੂ ਸੇ ਮੁਝੇ,
इसलिए मैं कहता प्रभु से प्यार।